अच्छा जी, तुसी इस तरह करो ना कि जल्दी जल्दी खाना दिओ, ते फिर अज नतायज भी अपने पोलिंग स्टेशन का देखना वा, ते नारे शारे भी बजने जेड़ा जीते ठीक है ना। जल्दी जल्दी खाना खा लिए ते फिर इंशाल्लाह जरा ना जरा चावल बनाए थोड़ा जहा प्यास चिकन थोड़ा मैं तो भूख लगी काफी, सुबह के काम कर दिया अपने घर दे पकदे आ ना, इस तरह नहीं जिस तरह होर तरह दे लगदे। अच्छा अदन बेटे ना शोर कर, छोटी प्लेट लेके चावल धो के सियान खवाइए। सियान आ गया ले अपने बंटे लैके चावल दियो जी सियान। मिर्च ना हल्की रखो, अजकल तुसी मिर्च जेड़े ना तेज रख दे, मैनू काफी दिनों तो महसूस हो गया। अदन बेटा एक प्याज ही कट ला। अच्छा प्याज कट ला, जी तुसी इस तरह करो कि तैयारी कर ली है ब्रॉडकास्ट करने चलिए। वाह भाई आज ओके सारे कुछ देखने वाले भैन भरा है उस टीम दे कुछ उस टीम दे ते हुन असी इथे दस के ते फिर किसी ने चंगा कहना किसी ने माड़ा कहना असी चुप करके जिन्हू साडा देख करे सी गया। हां सही, हां जी क्या हम सब इथे ते भी दसना चाहिदा कि किन्नू दित्ता किन्नू नहीं दित्ता। सही दसना चाहिदा नहीं, मैं तो जरा ना वह दसिया सी, मैं क्या भी मैं तो बच्चों ने भी पूछा सी, मैं क्या भी किनू वोट देना चाहिए, नवाज शरीफ नू देना चाहिए कि इमरान खान नू देना चाहिए। कोई बच्चे कह रहे सी इमरान खान नू, कोई कह रहे सी नवाज शरीफ नू, ठीक है ना। मैं क्या भी चलो बच्चे ना लेना का मैं की पता। अच्छा जी चलो चलते हैं देखते हैं की बनदा वा, शाम का टाइम अभी 5 बजने में आधा घंटा रहता है तो जी चलते हैं। अच्छा जी गड्डी खोल आ गया थे, अब बैठ जाए गड्डी से चलते हैं, जान दे मैं ऊपर वगैरह पा लिया बस। मेनू गड्डी दी चाबी नहीं लग रही, ओहो उमर ने रख देती है, पता नहीं उमर दी जेब च गड्डी ओदे को। लोग सारे कहंदे को आणगे लेके जानगे ते असी ते फ्री वोट पा के आवांगे। चलो मैं मोटरसाइकिल लेके आना, फिर मोटरसाइकिल ते चलते हैं गए ते है उथे, फिर गड्डी भी किथे खड़ी करनी है, उथे रश ज्यादा, बच्चे मोटरसाइकिल ते चलते हैं बस। चलो ठीक है कैमरा बंद करो ते चलो मोटरसाइकिल ते चलते हैं। बैठो चलो अमार तुसी तान होना, इन्हें पीछे गिर जाना। अच्छा जी सारे दे बिस्तरे खुले पे आ। अच्छा साढ़े ना मौसम की चेंजिंग हो। अच्छा जी बिस्तरे तो सारे पे है साढ़े को, जेड़ा ना मौसम की चेंजिंग की वजह तो जेड़ा दिने बहुत ज्यादा गर्मी हो जाती है ते किथे गर्मी हुंदी आ, बस अज दिन धुप निकली आ, सारी दिहाड़ी पानी च नंग गए, फर्श धोते सारी दिहाड़ी, कपड़े बर्तन इस तरह के काम च नंग गए, बहुत ज्यादा गर्मी तो नहीं हैगी, बस शुक्र है भी धुप निकली सी अज। नहीं वो भी तुहाडी गल सही है, लेकिन हुण होर जिहड़े 2-4 दिन होणे आ ना ते धुप्पे बैठे नहीं जाणा। बस ठीक है निकलण दो, धुप्पा निकलण दो तुसीं, जिहड़ा इन्ने सर्दियां वाले कपड़िया के बाहर ढेर लगे तो मैं पंडा बन के चक्कां, 4 मंजियां घर च 4 ही भरियां पईआं वी कपड़िआं नाल। गर्मियों के कपड़े थोड़े होंगे, एक एक होंगे, एक बंदे दे गल 4-4 होंगे।
ਇਸ ਤਰ੍ਹਾਂ ਹੀ ਨਾਲੇ ਸਾਡੀ ਜਿਹੜੀ ਹੈ ਨਾ ਇੱਥੇ ਸਰਦੀ ਮੈਂ ਮਸਲੇ ਕੁਛ ਵੀ ਨਹੀਂ ਪਾਇਆ ਖੁਸ਼ਕ ਸਰਦੀ ਹੁੰਦੀ ਹੈ ਨਾ ਇਸ ਵਜ੍ਹਾ ਤੋਂ ਉਹ ਸਾਡੇ 'ਤੇ ਇਫੈਕਟ ਜ਼ਿਆਦਾ ਕਰਦੀ ਹੈ ਅਸੀਂ ਜਿਹੜਾ ਨਾ ਬਹੁਤ ਜ਼ਿਆਦਾ ਜਿਹੜਾ ਉਹਨਾਂ ਨੂੰ ਦੱਸ ਬਾਰਿਸ਼ ਵਗੈਰਾ ਵੀ ਵਿੱਚ ਪੈ ਜਾਵੇ ਨਾ ਫਿਰ ਠੀਕ ਆ ਇਸ ਤਰ੍ਹਾਂ ਹੀ ਬਾਕੀ ਮੌਸਮ ਤਾਂ ਫਿਰ ਸਾਰੇ ਜ਼ਿਆਦਾਤਰ ਤਾਂ ਚਾਚੂ ਕਹਿੰਦੇ ਹੁੰਦੇ ਸੀ ਕਹਿੰਦੇ ਸੀ ਕਿ ਤੁਹਾਡੇ ਕੋਲ ਨਾ 8 ਮਹੀਨੇ 10 ਮਹੀਨੇ ਗਰਮੀ ਰਹਿੰਦੀ ਆ ਅਤੇ 2 ਮਹੀਨੇ ਸਰਦੀ ਰਹਿੰਦੀ ਆ ਹੈ ਤਾਂ ਇਸ ਤਰ੍ਹਾਂ ਚੁੱਪ ਬੇਟਾ ਚੁੱਪ ਸ਼ੋਰ ਨਾ ਕਰੋ ਹਾਂਜੀ ਕਿਆ ਕਹਿ ਰਹੇ ਜ਼ਿਆਨ ਜ਼ਿਆਨ ਦੁਬਾਰਾ ਫੋਨ ਕਰਨਾ ਜ਼ਿਆਨ ਫੋਨ ਕਰਨਾ ਮੇਰਾ ਛੋਟਾ ਫੋਨ ਕਿੱਥੇ ਹੈ ਯੇ ਕੌਨ ਸਾ ਫੋਨ ਕਿਆ ਨੀ ਕਹਿ ਰਿਹਾ ਫੋਨ ਕਰਦਾ ਕਹਿੰਦਾ ਹੈਲੋ ਦਫਾ ਜੋ ਯੇ ਕੌਨ ਸੀ ਬਾਤ ਹੋਈ ਗਈ ਇੱਥੇ ਕਿਤੇ ਹੋਣਾ ਅੱਛਾ ਜੀ ਕਈ ਦਫ਼ਾ ਹਰ ਵਕਤ ਨਾ ਫੋਨ ਆਇਆ ਰਹਿੰਦਾ ਨਾ ਕੰਪਨੀ ਦਾ ਅਸੀਂ ਕਹਿ ਦਾ ਵੀ ਬਸ ਇੰਨੀ ਦੂਰੋਂ ਬੰਦਾ ਕੋਈ ਜ਼ਰੂਰੀ ਕੰਮ ਕਰਦਾ ਵੀ ਤਾਂ ਭੱਜ ਕੇ ਆਈਦਾ ਵੀ ਖੈਰ ਕਿਹਦਾ ਫੋਨ ਆ ਗਿਆ ਅਤੇ ਉਹ ਜ਼ਿਆਨ ਉਹੀ ਗੱਲਾਂ ਸੁਣੀਆਂ ਹੋਈਆਂ ਅਤੇ ਹੈਲੋ ਦਫ਼ਾ ਹੋ ਜਾਓ ਛੋਟਾ ਨਾ ਹਜੇ ਹਾਂਜੀ ਅਤੇ ਬਾਕੀ ਅੱਜ ਸਾਡਾ ਨਾ ਨੈੱਟ ਬੰਦ ਆ ਅੱਜ ਕਿਸੇ ਨਾਲ ਗੱਲ ਨਹੀਂ ਹੋ ਸਕਦੀ ਕੋਈ ਨੀ ਨੈੱਟ ਸਾਰਿਆਂ ਦੇ ਚੱਲਦੇ ਸੁਬਹ ਦੇ ਤੁਹਾਨੂੰ ਕਿੰਨੇ ਕਿਹਾ ਬੰਦ ਸਾਰਿਆਂ ਦੇ ਨੈੱਟ ਚੱਲਦੇ ਪਏ ਨੈੱਟ ਸਾਰਿਆਂ ਦਾ ਚੱਲਦਾ ਵਾ ਨਹੀਂ ਵਾਈਫਾਈ ਨਹੀਂ ਭਾਈ ਭਾਈ ਅਸਲਮ ਦੇ ਸਮਾਨ ਦਾ ਸਾਰਿਆਂ ਦਾ ਨੈੱਟ ਚੱਲਦਾ ਵਾ ਸਮਾਨ ਉਹਨਾਂ ਨੇ ਵਾਈਫਾਈ ਲਗਾਈ ਹੋਈ ਆ ਭਾਈ ਅਲੀ ਦੀ ਵਾਈਫਾਈ ਲੱਗੀ ਹੋਈ ਆ ਠੀਕ ਹੈ ਜਿਨ੍ਹਾਂ ਦੀ ਵਾਈਫਾਈ ਵਾ ਸੁਬਹਾ ਤੋਂ ਲੈ ਕੇ ਹੁਣ ਤੱਕ ਕਿਸੇ ਨਾਲ ਵੀ ਨਾ ਫੋਨ 'ਤੇ ਰਾਬਤਾ ਸਿਗਨਲ ਹੀ ਨਹੀਂ ਆਉਂਦੇ ਨਾ ਕਾਲ ਦੂਸਰੀ ਕਾਲ ਵੀ ਨਹੀਂ ਹੋ ਸਕਦੀ ਨੈੱਟ ਵੀ ਬੰਦ ਆ ਪਰ ਮੈਨੂੰ ਨਹੀਂ ਪਤਾ ਮੈਂ ਜਦੋਂ ਲਾਈਵ ਥੋੜ੍ਹੀ ਦੇਰ ਆਨ ਕੀਤੀ ਸੀ ਅਤੇ ਉਦੋਂ ਭਾਈ ਅਸਲਮ ਸਮਾਨ ਇਹ ਸਭ ਆਏ ਲਾਈਵ ਅਤੇ ਮੈਂ ਤਾਂ ਗਿਆ ਵਾ ਮੈਂ ਕਿਹਾ ਸਾਰਿਆਂ ਦੀ ਹੈ ਵਾ ਇਹਨਾਂ ਦੇ ਜਿਨ੍ਹਾਂ ਦੀ ਵਾਈਫਾਈ ਵੀ ਲੱਗੀ ਹੋਈ ਹੈ ਨਾ ਉਹਨਾਂ ਦਾ ਨੈੱਟ ਚੱਲਦਾ ਬਾਕੀ ਅਦਰਵਾਈਜ਼ ਪੂਰੇ ਪਾਕਿਸਤਾਨ ਦਾ ਉਹ ਮੁੰਡਾ ਟਿਕਣ ਲੱਗਿਆ ਆਪਣੇ ਬੇਟਾ ਆਪਣਾ ਤਾਂ ਚੱਲਦਾ ਵਾ ਹੁਣ ਜਿਨ੍ਹਾਂ ਦੇ ਹੁਣ ਪੂਰੇ ਚੱਕ 'ਚ ਵਾਈਫਾਈ ਵੀ ਨਹੀਂ ਹੈਗੀ ਪੂਰੇ ਚੱਕ 'ਚ ਕਿਸੇ ਦਾ ਵੀ ਨਹੀਂ ਨੈੱਟ ਚੱਲਦਾ ਹੈਗਾ ਠੀਕ ਹੈ ਨਾ ਸਰਵਿਸ ਦੂਸਰੀ ਵੀ ਮੋਬਾਈਲ ਸਰਵਿਸ ਵੀ ਕੋਈ ਨਹੀਂ ਹੈਗੀ ਉਹਨਾਂ ਟਾਵਰ ਬੰਦ ਕੀਤੇ ਹੋਏ ਆ ਚਲੋ ਫਿਰ ਅਰੇ ਡਿੱਗ ਪੈਣਾ ਮੰਜੀ ਤੋਂ ਪਰਾਂ ਜਾ ਕੇ ਡਿੱਗ ਪੈਣਾ ਚਲੋ ਜੀ ਬਾਕੀ ਜਿਹੜਾ ਹਾਂਜੀ ਹਾਂਜੀ ਇੱਕ ਗੱਲ ਦਾ ਮੈਂ ਜਵਾਬ ਦੇਣਾ ਸੀ ਉਸ ਦਿਨ ਮੇਰੀ ਇੱਕ ਪਿਆਰੀ ਜੀ ਸਿਸਟਰ ਉਹਨਾਂ ਨੇ ਕਿਹਾ ਮੈਂ ਬਹੁਤ ਦੇਰ ਬਾਅਦ ਵੀਡੀਓ ਦੇਖੀ ਤੁਸੀਂ ਚਾਵਲ ਨਹੀਂ ਪਕਾਏ ਚਾਵਲ ਅਸੀਂ ਅੱਜ ਪਕਾਏ ਆ ਲੇਕਿਨ ਉਹ ਤੇ ਸਹੀ ਕਲਿੱਪ ਨਹੀਂ ਬਣ ਸਕੇ ਹਾਂਜੀ ਕਿਆ ਦੂੰ ਚੀਜੀ ਬਿਸਕਿਟ ਖਾਣਾ ਹੈ ਚਲੇ ਠੀਕ ਹੈ ਬਿਸਕਿਟ ਦੇ ਦੇ ਆਪਣੇ ਬੇਟੇ ਕੋ ਮਿਆਉਂ ਹਾਂਜੀ ਮੈਂ ਕਿਹਾ ਵੀ ਮਾਲਟੇ ਤਾਂ ਖਾਓ ਨਾ ਕਿਹਨੂੰ ਤਾਂ ਖਾਓ ਲਿਆਓ ਉਧਰੋਂ ਨਾ ਉਹ ਲਾਈਟ ਪੈਂਦੀਆਂ ਨੇ ਤਾਂ ਰਿਜ਼ਲਟ ਨਹੀਂ ਆਉਂਦਾ ਕੋਈ ਨਹੀਂ ਮੈਂ ਖੈਰ ਕਲਰ ਦੀ ਖੈਰ ਆ ਕੋਈ ਗੱਲ ਨਹੀਂ ਲੇਕਿਨ ਮੈਂ ਕਿਹਾ ਵੀ ਬੇਟੇ ਦਾ ਬਾਜੀ ਜਿਹੜਾ ਨਾ ਬਾਕੀ ਜਿਹਨਾਂ ਦੀ ਮੈਂ ਹੋਰ ਵੀ ਦਿਖਾਉਂਦੀ ਹਾਂ ਜਿਹੜਾ ਇਸ ਤਰ੍ਹਾਂ ਦਾ ਹੁੰਦਾ ਨਾ ਉਹ ਵੀ ਇੰਨਾ ਮਿੱਠਾ ਨਹੀਂ ਹੁੰਦਾ ਜਿਹੜਾ ਇਹ ਵੀ ਮਿੱਠਾ ਵਾ ਜਿਹੜਾ ਇਹ ਮਾਲਟਾ ਪਿਆ ਵਾ ਇਹ ਮਿੱਠਾ ਵਾ ਇਹ ਮੈਂ ਨਿਸ਼ਾਨੀ ਦੱਸਦੀ ਹਾਂ ਆਪਣੇ ਭੈਣ ਭਰਾਵਾਂ ਨੂੰ ਹੁਣ ਦੋਨੋਂ ਮਾਲਟੇ ਬਰੋਬਰ ਪਿਆ ਇਹ ਮਿੱਠਾ ਵਾ ਅਤੇ ਇਹ ਇੰਨਾ ਮਿੱਠਾ ਨਹੀਂ ਹੈਗਾ ਅੱਛਾ ਜੀ ਜੇ ਮਿੱਠਾ ਹੋਇਆ ਤਾਂ ਫਿਰ ਜਿਹੜੇ ਮਿੱਠੇ ਮਿੱਠੇ ਮੈਂ ਬਾਹਰ ਕੱਢ ਕੇ ਰੱਖੀ ਜਾਂਦੀ ਹਾਂ ਮਾਰ ਆਹ ਵੀ ਮਿੱਠਾ ਵਾ ਇਹ ਮਾਲਟਾ ਵੀ ਮਿੱਠਾ ਵਾ ਅੱਛਾ ਜੀ ਸਾਨੂੰ ਨਾ ਕਿੰਨੂ ਬਹੁਤ ਪਸੰਦ ਆ ਬਹੁਤ ਕਿੰਨੂ ਪਸੰਦ ਆ ਕਿੰਨੂ ਮੇਰੀ ਜਾਨ ਆ ਇਹਨਾਂ 'ਤੇ ਮਿੱਟੀ ਜੀ ਲੱਗੀ ਹੋਈ ਆ ਕੈਮਰੇ 'ਚ ਨਜ਼ਰ ਆ ਰਹੇ ਆ ਹਾਂ ਹਾਂਜੀ ਹਾਂਜੀ ਖਾ ਲਓ ਖਾ ਲਓ ਮੈਂ ਨਾ ਭਾਈ ਰਸ਼ੀਦ ਕੋਲ ਮਾਲਟੇ ਲੈ ਗਿਆ ਅਤੇ ਮੈਂ ਨਾ ਇਸ ਤਰ੍ਹਾਂ ਕਰਕੇ ਨਾ ਉੱਥੇ ਨਾ ਬਾਲ ਮਾਲਟੇ ਨਾਲ ਤੋੜ ਕੇ ਨਾ ਇਸ ਤਰ੍ਹਾਂ ਇੱਕ ਕਰਕੇ ਖਾਵਾਂ ਕਹਿੰਦਾ ਯਾਰ ਤੂੰ
ਮਾਲਟਾ ਬੜਾ ਸਲੋ ਖਾਣਾ, ਕਹਿੰਦਾ ਇੰਨਾ ਸਾਰਾ ਇੱਕੋ ਵਾਰੀ ਤੁਸੀਂ ਬਸ ਖਤਮ ਇੰਨਾ ਕੁ ਮੂੰਹ ਪਾਣਾ ਸਹੀ ਠੀਕ ਠੀਕ ਆ ਫਿਰ ਚਲੋ ਖਾ ਲਓ ਤੁਸੀਂ ਮਾਲਟਾ ਸਹੀ ਹੋ ਗਿਆ ਅੱਜ ਕੱਲ੍ਹ ਨਾ ਕੋਈ ਵਲੋਗ ਇੰਨੇ ਅੱਛੇ ਨਹੀਂ ਬਣ ਰਹੇ ਅਤੇ ਬਸ ਕੀ ਕਰੀਏ ਮਸਰੂਫੀਅਤ ਬਹੁਤ ਆ ਚਲੋ ਜੀ ਠੀਕ ਆ ਜਿਸ ਤਰ੍ਹਾਂ ਦਾ ਮਾੜਾ ਚੰਗਾ ਵਲੋਗ ਬਣਿਆ ਦੇਖਣ ਵਾਲੇ ਭੈਣ ਭਰਾ ਅੱਜ ਇਲੈਕਸ਼ਨ ਸੀ ਮਸਰੂਫੀ ਬੜੀ ਸੀ ਹਾਂਜੀ ਕੋਈ ਦੋ ਚੱਕਰ ਤਾਂ ਤੁਸੀਂ ਲਾ ਲਿਓ ਉੱਧਰ ਦੇ ਅਤੇ ਚਲੋ ਠੀਕ ਹੋ ਗਿਆ ਫਿਰ ਅੱਲਾ ਹਾਫਿਜ਼ ਆਪਣੇ ਵਲੋਗ ਐਂਡ ਕਰ ਹਜੇ ਵੀ ਨਾਲੇ ਕਹਿੰਦੇ ਸੀ ਪੰਜ ਸਾਢੇ ਪੰਜ ਵਜੇ ਤੱਕ ਸਿਰਫ ਟਾਈਮ ਹੁੰਦਾ ਟਾਈਮ ਵਧਾ ਦਿੱਤਾ ਸੀ ਬੀਬੀਆਂ ਬਹੁਤ ਵੋਟਾਂ ਪਾਉਣ ਆਈਆਂ ਅੱਛਾ ਦੋ ਦੋ ਲਾਈਨਾਂ ਬੀਬੀਆਂ ਦੀਆਂ ਸੀ ਇੰਨੀ ਉੰਨੀ ਬੰਦਿਆਂ ਦਾ ਰਸ਼ ਨਹੀਂ ਸੀ ਜਿੰਨਾ ਲੇਡੀਜ਼ ਦਾ ਰਸ਼ ਸੀ ਮਾਸੀ ਕਹਿੰਦੀ ਮੈਨੂੰ ਤੇ ਉਹਨਾਂ ਨੇ ਇੰਨਾ ਕਿਹਾ ਉਹਨਾਂ ਨੇ ਕਿਹਾ ਵੀ ਛੇਤੀ ਕਰੋ ਅੰਮਾ ਦਾ ਵੋਟ ਪਾਓ ਅਤੇ ਅੰਮਾ ਕੋਲ ਤਾਂ ਖੜਿਆ ਨਹੀਂ ਜਾਂਦਾ ਅਤੇ ਕਹਿੰਦੀ ਉਹਨਾਂ ਨੇ ਸਾਰੀ ਮੈਨੂੰ ਤਾਂ ਲਾਈਨ 'ਚ ਵੀ ਨਹੀਂ ਲਾਇਆ ਕਹਿੰਦੀ ਮੈਨੂੰ ਤਾਂ ਗੱਡੀ ਬੂਹੇ ਦੇ ਅੱਗੇ ਖੜੀ ਕਰਕੇ ਨਾ ਉਹਨਾਂ ਨੇ ਉੱਥੋਂ ਕਹਿੰਦੀ ਮੇਰਾ ਵੋਟ ਪਵਾ ਕੇ ਤਾਂ ਉਹਨਾਂ ਨੇ ਮੈਨੂੰ ਬਿਠਾ ਦਿੱਤਾ ਮੈਂ ਕਿਹਾ ਵੀ ਠੀਕ ਹੋ ਗਿਆ ਸਾਡੇ ਚੱਕ 'ਚੋਂ ਇੱਕ ਹੋਰ ਬੰਦੇ ਨੂੰ ਬਿਮਾਰ ਸੀ ਲੈ ਕੇ ਗਏ ਵੋਟਿੰਗ ਵਾਸਤੇ ਅਤੇ ਉਹ ਬਿਮਾਰ ਸੀ ਉਦੋਂ ਉਹਨੇ ਹਿਲਦੇ ਹੁਲਦੇ ਨੇ ਇੰਜ ਕਰਦੇ ਨੇ ਗਲਤ ਲਾ ਦਿੱਤੇ ਸਿਸਟਮ ਫਿਰ ਵੋਟ ਜ਼ਾਇਆ ਹੋ ਗਏ ਉਹ ਜਿਹੜਾ ਇੰਨਾ ਸਿਆਣਾ ਸੀ ਫਿਰ ਉਹਨੂੰ ਤਾਂ ਜਾਣਾ ਨਹੀਂ ਸੀ ਸਿਆਣਾ ਨਹੀਂ ਸੀ ਬਿਮਾਰ ਸੀ ਅੱਛਾ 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 ਜੇ ਉਹਦੇ ਹੱਥ ਕੰਬਦੇ ਸੀ ਨਾ ਜਾਂ ਫਿਰ ਕੋਈ ਫੜ ਕੇ ਲਾ ਦਿੰਦਾ ਉਹਦੀ ਹਾਂ ਜਾਂ ਫਿਰ ਇਸ ਤਰ੍ਹਾਂ ਉਹ ਕਹਿੰਦੇ ਨਹੀਂ ਜੀ ਹੋਰ ਦੂਸਰਾ ਬੰਦਾ ਨਹੀਂ ਲਾ ਸਕਦਾ ਉਹੀ ਬੰਦਾ ਲਾ ਸਕਦਾ ਉਹ ਫਿਰ ਹੁਣ ਚੱਲ ਫਿਰ ਖਰਾਬ ਤਾਂ ਹੋ ਗਿਆ ਨਾ ਖਰਾਬ ਹੋ ਗਿਆ ਕਿ ਜ਼ਰੂਰਤ ਹੀ ਕੋਈ ਨਹੀਂ ਸੀ ਘਰੋਂ ਲਿਜਾਉਣ ਦੀ ਹਾਂਜੀ ਭਾਜੀ ਇਸ ਤਰ੍ਹਾਂ ਨਿਕਲਣੀ ਚਾਹੀਦੀ ਇੰਨਾ ਕੁ ਹੋਣਾ ਚਾਹੀਦਾ ਅਗਰ ਕੋਈ ਨਹੀਂ ਲਾ ਸਕਦਾ ਨਾ ਕੋਈ ਬਹੁਤਾ ਬਜ਼ੁਰਗ ਆ ਜਾਂ ਕਿੱਦਾਂ ਵਾ ਉਹਦਾ ਕੋਲ ਖੜਾ ਦੂਸਰਾ ਕੋਈ ਫੜ ਕੇ ਲਾ ਸਕਦਾ ਵਾ ਕਿ ਮੋਰ ਨਾ ਤੇ ਲਾ ਕੇ ਚਲੋ ਵੋਟ ਜ਼ਾਇਆ ਤਾਂ ਨਾ ਹੋਵੇ ਅੱਛਾ ਜੀ ਚਲੋ ਜੀ ਠੀਕ ਆ ਅਸੀਂ ਆਪਣਾ ਵਲੋਗ ਬਣਾ ਕੇ ਅਪਲੋਡ ਕਰਨ ਲੱਗੇ ਹਾਂ ਜਿਹੜਾ ਵੀ ਰਿਜ਼ਲਟ ਹੋਇਆ ਸੁਬਹ ਤੱਕ ਸਾਰੇ ਭੈਣ ਭਰਾਵਾਂ ਦੇ ਸਾਹਮਣੇ ਆ ਜਾਣਾ ਹਰ ਬੰਦੇ ਦੇ ਸਾਹਮਣੇ ਆ ਜਾਣਾ ਜੋ ਕੁਛ ਵੀ ਹੈਗਾ ਜਿਹੜੀ ਕਾਰਗਰਦਗੀ ਹੈ ਜਿਹੜੀਆਂ ਇੰਨੀਆਂ ਗੱਡੀਆਂ ਨੱਠੀਆਂ ਭੱਜੀਆਂ ਸਭ ਕੁਛ ਹੋਇਆ ਖਰਚੇ ਕੀਤੇ ਜਿਹੜੀਆਂ ਪਾਰਟੀਆਂ ਜਿੱਤ ਗਈਆਂ ਉਹਨਾਂ ਨੇ ਤਾਂ ਬਾਈ ਬੱਲੇ ਬੱਲੇ ਕਰਦੇ ਫਿਰਨਾ ਜਿਹੜੀ ਹਾਰ ਗਈ ਉਹ ਚਰਨ ਲਾ ਕੇ ਕੁੰਡੀਆਂ ਤਾਂ ਬਹਿ ਜਾਣਾ ਅੰਦਰ ਰਾਮ ਸਕੂਨ ਅਤੇ ਹੁਣ ਦੋ ਪਾਰਟੀਆਂ ਖੜੀਆਂ ਇੱਕ ਨੇ ਤਾਂ ਹਰਨਾ ਹੀ ਹਰਨਾ ਵਾ ਹਾਰ ਜੀਤ ਨਸੀਬਾਂ ਦੀ ਆ ਚਲੋ ਜੀ ਅਤੇ ਠੀਕ ਹੋ ਗਿਆ ਜੀ ਅੱਲਾ ਹਾਫਿਜ਼